बहुत स्ट्रगल करके आ रहे हैं, बच्चे दोबारा जन्म हो रहे हैं, दोबारा मामा नु दुख भी हुंदा ते भावुक भी हो गए ने, ये बच्चों नु सही सलामत भेज देगा अपने अपने पेरेंट्स को भेज नहीं ना पवे, जे इंडिया च सरकार कर दे सानू बच्चे अपनी अखां तो दूर करने ही ना पैन। अंदर ते भी बड़ा माड़ा हाल है जी, बहुत माड़ा हाल है, वो यूक्रेन वालों नु पहला पहल दे रहे हैं और इंडियंस बच्चों नु धक्के मार मार के बाहर सट रहे हैं। पैसे तो कमा रही यूक्रेन कंट्री तो धक्के खा रहे ने इंडियन बच्चे। सत श्री अकाल, सत श्री अकाल, कौन तुसी? लुधियाने तो। लुधियाने तो तो तुहाडा भी कोई यूक्रेन सीगा? हां जी, हां जी। कौन है जी? बेटा मेरा। तुहाडा बेटा वो भी आ रहे ने? हां जी, हां जी। केडी सिटी सीगे उथे? खारकीव नेशनल यूनिवर्सिटी सीगे। खारकीव यूनिवर्सिटी सीगे। हां जी, पिछले दिन ही उथे ही हमला होया। हां जी, हां जी। किद्दां दा माहौल थोड़े वाइफ ने नाल? जी गलबात हुंदी रहिंदी सी कि बच्चे ना? हां जी, किसे टाइम नेट बंद भी हो जांदा सी, किसे टाइम फिर ज्यादा फिकर हो जांदी सी, फिर किसे टाइम मैसेज सिर्फ आ जांदा सी कि मम्मा मैं इत्थे आ जावे हां, बस इन्ना कु, होर ज्यादा नहीं। 5 दिन पूरे बंकर च रहे है, खाना पीना सब कुछ, पानी तक भी नहीं मिलदा सी, तबीयत खराब हो गई सी एक दिन, तां मेट्रो ते सोंदे रहे, फिर 3-4 दिन तां हो गए इन्हां नूं तुरे हुए हो गए, किन्ना पैदल तुर के, किन्ना स्ट्रगल करके, 9-9 घंटे बर्फ च खड़ के, बहुत स्ट्रगल करके आ रहे हैं, बच्चे दोबारा जन्म हो रहा है, दोबारा जन्म। मामा नु दुख भी हुंदा ते भावुक भी हो गए ने, ये किते ना किते वीर हुरी हौसला दे रहे ने, हुण तां आ गए थोड़े कोल ही, आ गए हुण तां आ रहे ने, हुण तां कोल, हुण तां आ गए, बस फ्लाइट भी उतर गई, हुण तां आ रहे ने, बस परमात्मा सारे बच्चों नु सही सलामत भेज देगा अपने अपने पेरेंट्स कोल। तां कहिंदे ने मामा नु दुख जिहड़े डाढे हुंदे आ, गीत भी पंजाबियों की जो गल कर लिए, रणजीत बाबा होरां दा गीत सी रोटी खाधी आ के नहीं, कल्ली मां पुछदी किन्ने डालर कमाउना, बाकी सारे पुछदे। एक कहा जांदा कि काफ़ी जिहड़े मुद्दे ने, मुद्दे भी ने पंजाब दे विच, बेरोजगारी का मुद्दा, नशियां का मुद्दा, नौजवान ता ही बाहर जाते हैं, जां जिवें मैडिकल की सिक्ख्या जिहड़ी इंडिया च महंगी, इस करके यूक्रेन जिहड़े जां यूरोपियन कंट्रीज जां कई चाइना जाके MBBS करदे ने, वड्डे कारण ने। लगता जे इह मुद्दे सॉल्व होण अज इत्थे ना ਖੜਨ ਦੀ ਲੋੜ ਨਹੀਂ ਨਾ ਪਵੇ, ਜੇ ਇਹ ਇੰਡੀਆ ਚ ਸਰਕਾਰ ਕਰ ਦਵੇ ਸਾਨੂੰ ਬੱਚੇ ਆਪਣੀ ਅੱਖਾਂ ਤੋਂ ਦੂਰ ਕਰਨੇ ਹੀ ਨਾ ਪੈਣ, ਇੱਥੇ ਹੋਈ ਇਹ ਚੀਜ਼ ਦਾ ਸੋਲਵ ਨਹੀਂ ਹੋ ਸਕਦਾ, ਇੱਥੇ ਕਰੋੜ ਕਰੋੜ ਰੁਪਈਆ ਰਿਸ਼ਵਤ ਮੰਗਦੇ ਨੇ, ਕੌਣ ਦਊਗਾ ਕਰੋੜ ਰੁਪਈਆ ਇਹਨਾਂ ਨੂੰ, ਨਾ ਕਿਸੇ ਕੋਲ ਹੋਊਗਾ ਨਾ ਦਊਗਾ, ਇਸ ਕਰਕੇ ਬੱਚੇ ਬਾਹਰ ਭੇਜਣੇ ਪੈਂਦੇ ਆ। ਅਸੀਂ ਆਪਣਾ ਸੁਪਨਾ ਕਿੱਦਾਂ ਪੂਰਾ ਕਰੀਏ, ਬੱਚੇ ਨੂੰ ਡਾਕਟਰ ਬਣਾਉਣ ਦਾ ਕਿੱਦਾਂ ਕਰੀਏ, ਫਿਰ ਅਸੀਂ ਇਸ ਕਰਕੇ ਸਾਨੂੰ ਮਜਬੂਰੀ 'ਚ ਉਸ ਸਰਕਾਰ ਕੋਲ ਭੇਜਣਾ ਪੈਂਦਾ। ਹੁਣ ਵੀ ਮੋਦੀ ਸਰਕਾਰ ਚਾਹੇ ਸਾਡੇ ਬੱਚਿਆਂ ਦੀ ਅੱਗੋਂ ਕੰਟੀਨਿਊ ਕਰਦੇ, ਜਿੰਨੀ ਮਿਹਨਤ ਉਹਨਾਂ ਨੇ ਕੀਤੀ ਹੈ ਉਹਦਾ ਫਲ ਉਹਨਾਂ ਨੂੰ ਮਿਲ ਜਾਵੇ, ਬਾਕੀ ਜਿੰਨੀ ਉਹਨਾਂ ਦੀ ਸਟੱਡੀ ਰਹਿ ਗਈ ਉਹਨਾਂ ਨੂੰ ਇੱਥੇ ਹੈਲਪ ਕਰਨ, ਉਹਨਾਂ ਦੇ ਦਾਇਰੇ 'ਚ ਰਹਿ ਕੇ ਉਹਨਾਂ ਦੇ ਸਾਰੇ ਸੁਪਨੇ ਪੂਰੇ ਕਰ ਸਕਣ, ਸਾਡੇ ਵੀ ਮੋਦੀ ਸਰਕਾਰ ਨੂੰ ਅਪੀਲ ਹੈ ਸਾਡੀ। ਕਿਉਂਕਿ ਗੱਲਬਾਤ ਜਦੋਂ ਹੁੰਦੀ ਰਹਿੰਦੀ ਸੀਗੀ ਤੇ ਜੇ ਗੱਲ ਕਰਾਂ ਵਿੱਚ ਦੀ, ਜਿਵੇਂ ਕੱਟ ਵੀ ਜਾਂਦਾ ਸੀ ਫੋਨ ਜਾਂ ਜਿਵੇਂ ਸਵਿਚ ਆਫ ਵੀ ਰਿਹਾ, ਫਿਰ ਰਾਬਤਾ ਜਿਵੇਂ ਗਰੁੱਪ ਵੀ ਬਣੇ ਹੋਏ ਸੀ, ਹੋਰ ਜਿਹੜੇ ਨਾਲ ਬੱਚੇ, ਹੋਰ ਕਿੰਨੇ ਬੱਚੇ ਆ ਰਹੇ ਆ? ਇਹਨਾਂ ਨੇ ਆਪਣੇ ਪਹਿਲਾਂ ਜਦੋਂ ਉੱਥੋਂ ਤੁਰਿਆ 15 ਬੱਚਿਆਂ ਦਾ ਗਰੁੱਪ ਬਣਾਇਆ, ਇਹਨੇ ਆਪਣੇ ਬੱਚਿਆਂ ਨੂੰ ਕਿਹਾ ਵੀ, ਦੋ ਫਰੈਂਡਸ ਨੂੰ ਕਿਹਾ ਵੀ ਅਸੀਂ ਗਰੁੱਪ ਬਣਾਉਣੇ ਆ, ਸਾਨੂੰ ਨਿਕਲਣਾ ਪਏਗਾ। ਉਸ ਰਾਤ ਨੂੰ ਇਹਨੇ ਕੋਈ ਪਲੈਨਿੰਗ ਨਹੀਂ, ਕੋਈ ਪਾਪਾ ਨੂੰ ਨਹੀਂ, ਕੋਈ ਮੈਨੂੰ ਨਹੀਂ ਦੱਸਿਆ ਵੀ ਅਸੀਂ ਸਵੇਰੇ ਨਿਕਲਣ ਲੱਗੇ ਹਾਂ। ਉਹਨੂੰ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ, ਉਹਨੂੰ ਪਤਾ ਚੱਲ ਗਿਆ ਸੀ ਇਹ ਥੋੜਾ ਸਰਦਾਰ ਹੈ, ਦਲੇਰ ਵੀ ਹੈਗਾ ਵਾ। ਇਹਨੇ ਸਾਰੇ ਬੱਚਿਆਂ ਨੂੰ ਨਾਲ ਲਗਾਇਆ, 15 ਬੱਚਿਆਂ ਦਾ ਗਰੁੱਪ ਬਣਾ ਕੇ ਸਵੇਰੇ 6 ਵਜੇ ਉੱਥੋਂ ਲੈ ਕੇ ਉਹਨਾਂ ਨੂੰ ਟ੍ਰੇਨ ਤੱਕ ਭੱਜੇ ਭੱਜੇ ਗਏ, ਨਾਲ ਗਰਲਸ ਵੀ ਲਈਆਂ। ਇੱਕ ਫਰੈਂਡ ਸੀ, ਉਹਦੇ ਕੋਲ ਪੈਸੇ ਵੀ ਨਹੀਂ ਸੀ, ਉਹਦੇ ਪੈਸੇ ਵੀ ਭਰ ਕੇ ਉਹਨੂੰ ਨਾਲ ਲੈ ਕੇ ਆਇਆ ਵਾ। ਉਹਨੂੰ ਕਹਿੰਦਾ ਕੋਈ ਗੱਲ ਨਹੀਂ ਪਾਪਾ, ਮੈਂ ਉਹਦੇ ਕੋਲ ਹੈ ਨਹੀਂ ਸੀ, ਜੇ ਮੈਂ ਪੈਸੇ ਪਿੱਛੇ ਛੱਡ ਦਿੰਦਾ ਉਹ ਆ ਨਹੀਂ ਰਿਹਾ ਸੀ ਕਿ ਮੇਰੇ ਕੋਲ ਪੈਸੇ ਨਹੀਂ, ਮੈਂ ਤੇਰੇ ਪੈਸੇ ਆਪਣੇ ਫਰੈਂਡ ਦੇ ਪੈਸੇ ਵੀ ਭਰ ਕੇ ਉਹਨੂੰ ਲੈ ਕੇ ਆਇਆ। ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਸਟਰਗਲ ਸ਼ੁਰੂ ਹੋ ਗਿਆ। 3 ਦਿਨ ਬਾਅਦ ਕੱਲ ਹੈ ਸਵੇਰੇ ਬਾਰਡਰ ਤੇ ਪਾਰ ਕੇ ਕ੍ਰੋਸ ਕੀਤਾ ਵਾ। ਬਾਰਡਰ ਤੇ ਵੀ ਬੜਾ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ। ਉਹ ਯੂਕਰੇਨ ਵਾਲਿਆਂ ਨੂੰ ਪਹਿਲਾਂ ਪਹਿਲ ਦੇ ਰਹੇ ਆ ਔਰ ਇੰਡੀਅਨਸ ਬੱਚਿਆਂ ਨੂੰ ਧੱਕੇ ਮਾਰ ਮਾਰ ਕੇ ਬਾਹਰ ਸਿੱਟ ਰਹੇ ਆ। ਇਹ ਕੋਈ ਤਰੀਕਾ ਨਹੀਂ ਹੈਗਾ, ਪੈਸੇ ਤਾਂ ਕਮਾ ਰਹੀ ਯੂਕਰੇਨ ਕੰਟਰੀ ਤੇ ਧੱਕੇ ਖਾ ਰਹੇ ਨੇ ਇੰਡੀਅਨ ਬੱਚੇ, ਇਹ ਕੋਈ ਹਾਲ ਨਹੀਂ। 9 ਘੰਟੇ ਲਾਈਨ 'ਚ ਇੰਨੀ ਬਰਫ਼ 'ਚ ਬੱਚੇ ਛੱਡਦੇ ਰਹੇ ਆ, ਪੂਰੀ ਤਰ੍ਹਾਂ 9 ਘੰਟੇ ਖੜੇ ਰਹੇ ਆ, 9 ਘੰਟੇ। ਇਹ ਕੋਈ ਤਰੀਕਾ ਨਹੀਂ ਹੈਗਾ, ਪੂਰਾ ਦਿਨ ਪੂਰੀ ਰਾਤ ਅਸੀਂ ਵੇਟ ਕਰਦੇ ਰਹੇ, ਕੋਈ ਫੋਨ ਕੋਈ ਕੁਝ। ਅੰਬੈਸੀ ਹੈਲਪ ਕਰ ਰਹੀ ਹੈ ਕੀ ਲੱਗਦਾ ਵੀ, ਜਿਵੇਂ ਇੰਡੀਅਨ ਅੰਬੈਸੀ ਲਗਾਤਾਰ ਐਡਵਾਈਜ਼ਰੀ ਕਰ ਰਹੀ ਸੀ ਉੱਥੇ ਵੀ, ਜਾਂ ਜਿਵੇਂ ਆਪਰੇਸ਼ਨ ਗੰਗਾ ਕੀਤੀ ਹੈ ਪਰ ਲੇਟ ਕੀਤੀ ਹੈ, ਕਾਫੀ ਲੇਟ ਕੀਤੀ ਹੈ। ਹੁਣ ਵੀ ਉੱਥੇ ਬੱਚੇ ਫਸੇ ਹੋਏ ਨੇ, ਉਹਨਾਂ ਨੂੰ ਕਿਉਂ ਨਹੀਂ ਕੱਢ ਰਹੇ ਹਲੇ? ਬੱਚੇ ਕੁਝ ਹੈਗੇ ਹੈ ਕਾਰਕੀ ਵਿੱਚ, ਉਹਨਾਂ ਨੂੰ ਕੱਢਿਆ ਨਹੀਂ ਹੈਗਾ। ਨਿਊਜ਼ 'ਚ ਆਇਆ ਕਿ ਰਸ਼ੀਆ ਦੇ ਜ਼ਰੀਏ ਕੱਢਿਆ, ਪਰ ਕੱਢਿਆ ਨਹੀਂ ਹੈਗਾ। ਉਹ ਬੱਚੇ ਉੱਥੇ ਫਸੇ ਹੋਏ ਆ, ਉੱਥੋਂ ਭੱਜ ਗਏ ਹੋਏ ਆ, ਹੋਰ ਕਿਤੇ ਜਾ ਕੇ ਵਿਚਾਰੇ ਫਸੇ ਹੋਏ ਆ।
ਉਹਨਾਂ ਨੂੰ ਵੀ ਕੱਢਣਾ ਚਾਹੀਦਾ, ਉਹਨਾਂ ਬੱਚਿਆਂ ਨੂੰ ਵੀ ਕੱਢਣਾ ਚਾਹੀਦਾ ਵਾ। ਮਾਪੇ ਜਿਹੜੇ ਉਡੀਕ ਕਰ ਰਹੇ ਆ ਬੱਚਿਆਂ ਦੀ, ਇੱਕ ਹੋਰ ਫਲਾਈਟ ਜਿਹੜੀ ਆਈ ਆ ਤੇ ਬੱਚੇ ਜਿਹੜੇ ਆ ਰਹੇ ਨੇ ਪੰਜਾਬ ਦੇ ਵੀ ਮਾਪੇ ਖੜੇ ਹੋਏ ਨੇ, ਹੋਰ ਵੀ ਵੱਖ ਵੱਖ ਸਟੇਟਸ ਦੇ ਵਿੱਚੋਂ ਮਾਪੇ ਪਹੁੰਚੇ ਨੇ ਤੇ ਸਵਾਗਤ ਦੇ ਲਈ ਖੜੇ ਹੋਏ ਨੇ, ਉਡੀਕ ਕਰ ਰਹੇ ਆਪਣੇ ਬੱਚਿਆਂ ਦੀ। ਯੂਕਰੇਨ ਦੇ ਵਿੱਚ ਜਿਹੜੇ ਭਾਰਤੀ ਵਿਦਿਆਰਥੀ ਫਸੇ ਹੋਏ ਸੀ ਉਹਨਾਂ ਦੀ ਇੱਕ ਹੋਰ ਫਲਾਈਟ ਜਿਹੜੀ ਆ ਓਪਰੇਸ਼ਨ ਗੰਗਾ ਦੇ ਤਹਿਤ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਪਹੁੰਚੀ ਹੈ। ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਇਸ ਵੇਲੇ ਅਸੀਂ ਮੌਜੂਦ ਹਾਂ। ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਂਦੇ ਰਹਾਂਗੇ। ਦੇਖਦੇ ਰਹੋ ਪ੍ਰੋ ਪੰਜਾਬ ਟੀਵੀ।